ਹਾਂਜੀ ਪਿਆਰਿਓ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਡੇ ਨਾਲ ਇੱਕ ਬਹੁਤ ਹੀ ਅਹਿਮ ਜਾਣਕਾਰੀ ਸਾਂਝੀ ਕਰਨ ਲਈ ਵੀਡੀਓ ਅਪਲੋਡ ਕਰ ਰਹੇ ਹਾਂ। ਇੱਕ ਆਪਣੇ ਜੋ ਆਪਾਂ ਪਿਲਰ ਕਾਸਟਿੰਗ ਕਰਦੇ ਹਾਂ, ਜੋ ਡਾਊਨ ਬੀਮ ਆਪਾਂ ਛੱਤ ਥੱਲੇ ਲਾਉਣੇ ਆ, ਉਸ 'ਚ ਕਰੈਕਿੰਗ ਬਾਰੇ ਆਪਾਂ ਗੱਲ ਕਰਾਂਗੇ। ਇਹ 'ਚ ਜੋ ਕੰਕਰੀਟ ਕੋਲਮ ਅਤੇ ਆਪਣਾ ਬ੍ਰਿਕ ਵਰਕ ਹੁੰਦਾ ਗਾ, ਉਹਦੇ ਜੁਆਇੰਟ ਹੁੰਦੇ ਨੇ ਆਪਣੇ, ਉਸ 'ਚ ਕਰੈਕਿੰਗ ਆ ਜਾਂਦੀ ਹੈ ਆਪਣੇ ਪਲਾਸਟਰ ਕਰਨ ਤੋਂ ਬਾਅਦ। ਉਹਦੀ ਸੇਫਟੀ ਲਈ ਆਪਾਂ ਨੂੰ ਜਾਲੀ ਆਉਂਦੀ ਹੈ ਜੀ, ਚਿਕਨ ਮੈਸ਼। ਇਹ ਆਪਾਂ ਨੂੰ ਨਿਰੇ ਸੀਮੈਂਟ ਵਿੱਚ ਲਾਉਣੀ ਚਾਹੀਦੀ ਹੈ, ਤਾਂ ਉਹ ਆਪਣੇ ਪਲਾਸਟਰ 'ਚ ਕਰੈਕ ਨਾ ਦਿਖਾਈ ਦੇਣ ਬਾਅਦ 'ਚ। ਇਹ ਆਪਣੀ ਫਾਈਬਰ ਮੈਸ਼ ਜਾਲੀ ਵੀ ਵੱਜਦੀ ਆ। ਇੱਕ ਪਹਿਲਾਂ ਜਾਲੀ ਆਉਂਦੀ ਸੀ, ਉਹ ਆਉਂਦੀ ਸੀ ਆਪਣੀ ਲੋਹੇ ਦੀ, ਉਹ ਆਪਾਂ ਨੂੰ ਨਹੀਂ ਲਾਉਣੀ ਚਾਹੀਦੀ, ਕਿਉਂਕਿ ਉਹ ਟਾਈਮ ਪੈ ਕੇ ਉਹ ਗਲ ਜਾਂਦੀ ਹੈ ਜਾਲੀ, ਉਹਦੀ ਕੋਈ ਨਹੀਂ ਖਾਸ ਮਜ਼ਬੂਤੀ ਹੈ ਨਹੀਂ। ਇਸ ਕਰਕੇ ਆਪਾਂ ਨੂੰ ਆਹ ਜਾਲੀ ਜਿਹੜੀ ਆਪਾਂ ਲਾ ਰਹੇ ਹਾਂ, ਇਹ ਲਾਉਣੀ ਚਾਹੀਦੀ ਆ। ਇਹਦੀ ਮਜ਼ਬੂਤੀ ਲੋਹੇ ਵਾਲੀ ਜਾਲੀ ਤੋਂ ਜ਼ਿਆਦਾ ਗਈ। ਬਾਕੀ ਆਪਾਂ ਇਹ ਵਰਤੀ ਹੈ ਚੀਜ਼, ਆਪਾਂ ਨੂੰ ਤਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਆਪਾਂ। ਬਾਕੀ ਤੁਸੀਂ ਵੀ ਵਰਤ ਕੇ ਦੇਖੋ, ਰਿਜ਼ਲਟ ਤੁਹਾਨੂੰ ਪਤਾ ਲੱਗ ਜੂਗਾ ਇਹਦਾ। ਇਸ ਤਰ੍ਹਾਂ ਆਪਾਂ ਨਿਰਾ ਦਾ ਲਾ ਕੇ ਤੇ ਪੇਸਟ ਥੱਲੇ ਉੱਪਰੋਂ ਆਪਾਂ ਜਾਲੀ ਲਾ ਕੇ, ਉਸ ਤੋਂ ਬਾਅਦ ਇਸਨੂੰ ਕਾਂਡੀ ਦੀ ਮਦਦ ਨਾਲ ਪ੍ਰੈਸ ਕਰਾਂਗੇ, ਤਾਂ ਕਿ ਇਹ ਨਿਰੇ ਸੀਮੈਂਟ ਵਿੱਚ ਫਿਕਸ ਹੋ ਜਾਵੇ। ਇਹ ਆਪਾਂ ਲਾ ਰਹੇ ਹਾਂ ਡਾਊਨ ਬੀਮ 'ਤੇ। ਇਸ ਤਰ੍ਹਾਂ ਹੀ ਆਪਾਂ ਥੱਲੇ ਕੋਲਮ 'ਤੇ ਵੀ ਇਸ ਤਰ੍ਹਾਂ ਜਾਲੀ ਲਾਵਾਂਗੇ। ਚੈਨਲ ਨੂੰ ਆਪਣੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਕਿ ਆਪਾਂ ਵਧੀਆ ਤੋਂ ਵਧੀਆ ਜਾਣਕਾਰੀ ਤੁਹਾਡੇ ਅੱਗੇ ਵੀਡੀਓ ਰਾਹੀਂ ਅਪਲੋਡ ਕਰ ਸਕੀਏ। ਇਸ ਤਰ੍ਹਾਂ ਆਪਾਂ ਕਾਂਡੀ ਦੀ ਮਦਦ ਨਾਲ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਨਾ। ਇਹ ਆਪਾਂ ਜੁਆਇੰਟ ਦੇ ਸੈਂਟਰ ਵਿੱਚ ਲਾਉਣੀ ਹੈ, ਜਮਾਂ ਜਿੱਥੇ ਆਪਣਾ ਬ੍ਰਿਕ ਵਰਕ ਤੇ ਬੀਮ ਦਾ ਜੁਆਇੰਟ ਹੋਊਗਾ। ਉੱਪਰੋਂ ਫਿਰ ਆਪਾਂ ਨਿਰਾ ਸੀਮੈਂਟ ਲਾਵਾਂਗੇ, ਤਾਂ ਕਿ ਜਾਲੀ ਆਪਣੀ ਕਿਤੋਂ ਖਾਲੀ ਨਾ ਦਿਸੇ। ਕਮੈਂਟ ਕਰਕੇ ਜ਼ਰੂਰ ਦੱਸੋ ਕਿ ਜਾਣਕਾਰੀ ਆਪਣੀ ਕਿਵੇਂ ਲੱਗੀ ਤੁਹਾਨੂੰ। ਇਹ ਥੱਲੇ ਆਪਾਂ ਪਿੱਲਰ 'ਤੇ ਵੀ ਇਸੇ ਤਰ੍ਹਾਂ ਹੀ ਜਾਲੀ ਲਾਤੀ। ਧੰਨਵਾਦ ਜੀ ਸਾਰਿਆਂ ਦਾ। ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸੋ ਕਿਵੇਂ ਦੀ ਜਾਣਕਾਰੀ ਲੱਗੀ ਆਪਣੀ।